guys, welcome back to my channel. Today's day number 6. So we're gonna be doing lesson number 6 today. So we're gonna be starting with the row 6 of Uda Ada. Please, if you haven't subscribed my channel, go and subscribe my channel so that you can get all the upcoming videos and you don't miss anything. So ਅੱਜ ਅਸੀਂ ਊੜੇ ਆੜੇ ਦੀ ਰੋ ਹੈਗੀ ਆ ਜਿਹੜੀ 6ਵੀਂ ਦੇ ਨਾਲ ਸ਼ੁਰੂ ਕਰਾਂਗੇ ਤੇ 6ਵੀਂ ਰੋ ਦਾ ਪਹਿਲਾ ਜਿਹੜਾ ਅੱਖਰ ਹੈਗਾ ਉਹ ਹੈਗਾ papa. So today's lesson number 6. We're going to be doing letter number 1 of row number 6. So it's papa. Alright, so inu bolna kidda? Papa. It has P sound. So sound of papa is P sound. Alright, so papa inu likhan banauna kidda? Tusi khakha banaya, ਤੁਸੀਂ ਥੱਥਾ ਬਣਾਇਆ ਸੋ ਪਾਪਾ ਉਸ ਤਰ੍ਹਾਂ ਹੀ ਬਣਾਉਣਾ ਨਾ ਇਹਨੂੰ ਉੱਤੋਂ ਕਵਰ ਕਰਨਾ ਤੇ ਨਾ ਹੀ ਇਨ ਬਿਟਵੀਨ ਜਿਹੜੀ ਹੈਗੀ ਉਹ ਲਾਈਨ ਲਗਾਉਣੀ ਆ ਸੋ ਦੈਟ ਇਜ਼ ਪਾਪਾ ਸੋ ਜੇ ਤੁਸੀਂ ਪਹਿਲੇ ਲੈਸਨਸ ਫੋਲੋ ਕੀਤੇ ਨੇ ਤੇ ਪਹਿਲੇ ਲੈਸਨਸ ਪ੍ਰੈਕਟਿਸ ਕੀਤੇ ਨੇ ਪਹਿਲੇ ਲੈਟਰਸ ਸੋ ਇਟਸ ਅ ਵੈਰੀ ਈਜ਼ੀ ਟਾਸਕ ਫॉर ਯੂ ਆਲਰਾਈਟ ਸੋ ਇਟਸ ਪਾਪਾ ਐਂਡ ਇਟ ਹੈਜ਼ ਅ ਪੀ ਸਾਊਂਡ ਲੈਟਸ ਜੰਪ ਇਨਟੂ ਨੈਕਸਟ ਲੈਟਰ ਦੈਟ ਇਜ਼ ਫੱਫਾ which is letter 2 of row number 6 ਫੱਫਾ Faffa, all right? So, faffa. ਤੇ ਇਹਦੀ ਜਿਹੜੀ ਸਾਊਂਡ ਹੈਗੀ ਆ PH ਸਾਊਂਡ ਪੱਪੇ ਦੀ ਸਾਊਂਡ ਸੀ P ਸਾਊਂਡ ਤੇ ਫੱਫੇ ਦੀ ਸਾਊਂਡ ਹੈਗੀ PH ਸਾਊਂਡ ਸੋ ਫੱਫਾ ਵੀ ਈਜ਼ੀ ਡਰਾਇੰਗ ਹੈ ਕਿਉਂਕਿ ਅਸੀਂ ਇਹਦੇ ਨਾਲ ਦੇ ਪਹਿਲਾਂ ਬਹੁਤ ਸਾਰੇ ਲੈਟਰਸ ਡਰਾ ਕਰ ਚੁੱਕੇ ਹਾਂ ਫੱਫਾ ਜਿਵੇਂ ਟੈਂਕਾ ਬਣਾਇਆ ਸੀ then you have to make this loop Faffa. So Faffa has PH sound. So let's jump into next letter that is Babba. So Faffa was letter number 2 of row 6. I'm sorry. So ਅਸੀਂ ਹੁਣ ਤੀਜਾ letter ਕਰਾਂਗੇ row number 6 ਦਾ ਜਿਹੜਾ ਹੈਗਾ Babba. So letter number 3 is Babba. All right. So ਇਹਨੂੰ ਬੋਲਣਾ ਕਿੱਦਾਂ ਬੱਬਾ ਠੀਕ ਹੈ ਤੇ ਸਾਊਂਡ ਹੈਗੀ ਆ ਬੱਬੇ ਦੀ ਬ ਸਾਊਂਡ ਬੀ ਸਾਊਂਡ ਆਲਰਾਈਟ ਸੋ ਬੱਬੇ ਦੀ ਸਾਊਂਡ ਹੈਗੀ ਆ ਬੀ ਸਾਊਂਡ ਸੋ ਬੱਬਾ ਇਜ਼ ਵੈਰੀ ਈਜ਼ੀ ਡਰਾਇੰਗ ਠੀਕ ਹੈ ਇਦਾਂ ਬਣਾਉਣਾ ਬੱਬਾ ਮੈਂ ਥੋੜਾ ਜਿਹਾ ਵੱਡਾ ਬਣਾਉਣੀ ਹੈ ਕਿ ਤੁਹਾਨੂੰ ਪਤਾ ਲੱਗ ਜਾਵੇ ਸਿੰਸ ਬੱਬਾ ਠੀਕ ਹੈ Babba, the B sound, very easy. So when I see letter number 4, karange row number 6, that comes after Babba is Babba. ਜਿੱਦਾਂ ਅਸੀਂ ਤੱਤਾ ਬਣਾਇਆ ਸੀ ਉਸ ਤਰ੍ਹਾਂ ਹੀ ਇਹਨੂੰ ਬਣਾਵਾਂਗੇ ਥੋੜਾ ਜਿਹਾ ਹੀ ਡਿਫਰੈਂਟ ਹੈਗਾ ਪੱਬਾ alright ਇਹਨੂੰ ਬੋਲਣਾ ਕਿੱਦਾਂ ਪੱਬਾ ਤੇ ਇਹਦੀ ਸਾਊਂਡ ਹੈਗੀ ਆ PH ਸਾਊਂਡ alright so ਪੱਬਾ ਪੱਬਾ ਮੈਂ ਵੱਡਾ ਬਣਾਉਂਗੀ ਤੁਸੀਂ ਦੇਖ ਸਕਦੇ ਹੋ 1 2 3 ਪੱਬਾ ਤੇ ਹੁਣ ਅਸੀਂ ਇਸ ਰੋ ਦਾ ਅਖੀਰਲਾ ਅੱਖਰ ਕਰਾਂਗੇ ਜਿਹੜਾ ਹੈਗਾ ਮੰਮਾ the letter that comes after ਪੱਬਾ is Mamma. So letter number 5 is Mamma. ਜਿੱਦਾਂ ਅਸੀਂ ਸੱਸਾ ਬਣਾਇਆ ਸੀ ਪਹਿਲੀ ਰੋ ਦੇ ਵਿੱਚ ਇਟ ਸੇਮ ਥਿੰਗ ਪਰ ਜਿਹੜਾ ਇਹਦਾ ਟਾਪ ਹੈਗਾ ਉਹ ਕਵਰ ਨਹੀਂ ਕਰਨਾ ਠੀਕ ਹੈ ਮੰਮਾ So ਇਹਦੀ sound ਹੈਗੀ ਆ sound of mama is ma m sound alright so mama ਦੀ sound ਹੈਗੀ ਆ ma m sound so ਬਣਾਉਣਾ ਬਹੁਤ easy ਹੈ draw ਕਰਨਾ mama same as ਸੱਸਾ ਗੱਗਾ ਵੀ ਇਹਦੇ ਵਾਂਗੂ ਹੀ ਬਣਦਾ ਥੋੜਾ ਜਿਹਾ different mama so ਅੱਜ ਅਸੀਂ 6ਵੀਂ ਰੋ ਦੇ 5 ਅੱਖਰ ਕੀਤੇ ਨੇ ਪਪਾ
Faffa, Babba, Pabba, Mamma. Papa has P sound, Faffa has PH sound, Babba has B sound, Pabba has BH sound, and Mamma has M sound. So today with all this, we concluded row number 6. Thank you.